ਰੋਪੜ ਹੈੱਡ ਵਰਕਸ ਜਿੱਥੇ ਸਤਲੁਜ ਦੀ ਜਿਹੜਾ ਮੇਨ ਬ੍ਰਾਂਚ ਆ ਨਾ ਜੀ, ਉੱਥੋਂ ਬਹੁਤ ਜ਼ਿਆਦਾ ਪਾਣੀ ਛੱਡ ਦਿੱਤਾ ਗਿਆ ਹੈ। ਜਿਹੜਾ ਵੀ ਕੋਈ ਇਸ ਇਲਾਕੇ ਵਿੱਚ ਲਾਗੇ ਦਾ ਹੈਗਾ ਹੈ, ਉਹ ਆਪਦਾ ਸਾਵਧਾਨ ਰਹੇ, ਧਿਆਨ ਨਾਲ ਰਹੇ। ਸਤਲੁਜ ਵਿੱਚ ਹੋ ਸਕਦਾ ਬਹੁਤ ਜ਼ਿਆਦਾ ਪਾਣੀ ਆਉਣ ਦੀ ਸੰਭਾਵਨਾ ਹੈ। ਸੋ ਮੇਰੇ ਵੀਰ ਸਾਰੇ ਧਿਆਨ ਦੇਣ ਇਸ ਗੱਲ ਨੂੰ, ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੋ। ਬਹੁਤ ਜ਼ਿਆਦਾ ਪਾਣੀ ਰੋਪੜ ਹੈੱਡ ਵਰਕਸ ਤੋਂ ਛੱਡ ਦਿੱਤਾ ਗਿਆ ਵਾ।